सारे इत्थे बैठे ही सारे जने ते चाह चू चढ़ाई ते ओह लद्दण दे तूड़ी तो आए आ ते उधरों दूजा मारा सरपंच दा भरा तूड़ी लद्दण आ ही ते उहदे आण के ना पाणी की इट्टा मारिया कृपान मारी आ कोई कोई तूड़ी लद्दण दे आ कोई गल नहीं कोई बात नहीं आपदे बैठे करने आ कि आ के सीधा साडे घर पै गए गल आ के देखो तुसीं हालत देख सकदे सारी कुर्सियां देखो तुसीं कुर्सी देख सकदे जो किन्ना इहना माड़ा हाल कीता मुंडे ने सट्टां बहुत ज्यादा लगियां है ओह सीरियस आ जिहड़ा गुरमुख सरपंच दा भरा परमजीत गोलियां चलाईयां उन्हां दे घरां जाके गोलियां साडे पिस्तौल वेख लो जिन्ने भी साडे नाल दे चल चे सारे जमा पिस्तौल आप ही गोलियां चला के आप ही राउंड इकट्ठे करी जांदे ओह आंदे ओह साडे गल पए आणगे नहीं सारे इंदे इत्थे साडे बंदे चाह धराई हिंदे ਅਸੀਂ ਤਾਂ ਨਾ ਚਾਹ ਚੂ ਬਣਾਉਂਦੇ ਤੂੜੀ ਲੱਦਣ ਦੇ ਮੁੰਡੇ ਔਰ ਬਾਅਦ ਚ ਜਦੋਂ ਉਹਨਾਂ ਦੇਖਿਆ ਵੀ ਸਰਪੰਚ ਦੇ ਭਰਾ ਨੂੰ ਸੱਟਾਂ ਜ਼ਿਆਦੀਆਂ ਲੱਗ ਗਈਆਂ ਸੀਰੀਜ਼ ਆ ਫਿਰ ਇਹਨਾਂ ਨਜਾਇਜ਼ ਆਪਦਾ ਉੱਥੇ ਕੋਈ ਘੱਟ ਵੱਢ ਗਏ ਆਪਦੇ ਬੰਦੇ ਉੱਥੇ ਮੁੜ ਕੇ ਹਾਰ ਕੇ ਤੇ ਉਹ ਹੂਟਰ ਮਾਰ ਮਾਰ ਕੇ ਤਾਂ ਆਣ ਕੇ ਤੇ ਗਲਾਂ ਕੱਢਣ ਡਿਆ ਵੀ ਚਾਂਗਰਾ ਮਾਰਨ ਡਿਆ ਵੀ ਤਾਂ ਫਿਰ ਤੁਹਾਨੂੰ ਪਤਾ ਉੱਥੇ ਸਿਆ ਨਹੀਂ ਜਾਂਦਾ ਮੁੜ ਕੇ ਗੋਲੀਆਂ ਚਲਾਈਆਂ ਉਹਨਾਂ ਦੇ ਘਰਾਂ ਜਾ ਕੇ ਗੋਲੀਆਂ ਸਾਡੇ ਪਿਸਤੌਲ ਵੇਖ ਲਓ ਜਿੰਨੇ ਵੀ ਸਾਡੇ ਨਾਲ ਦੇ ਚੱਲ ਚੇ ਸਾਰੇ ਜਮਾ ਪਿਸਤੌਲ ਆਪ ਹੀ ਗੋਲੀਆਂ ਚਲਾ ਕੇ ਆਪ ਹੀ ਰੌਂਦ ਇਕੱਠੇ ਕਰੀ ਜਾਂਦੇ ਤੇ ਆਪਣੇ ਬੰਦੇ ਤੇ ਲੱਗੀ ਸੱਟਾਂ ਕਿਸੇ ਦੇ ਸੱਟਾਂ ਲੱਗੀਆਂ ਹੋਵੇ ਕਿੱਥੇ ਦਾਖਲ ਉਹ ਦਾਖਲ ਅੰਮ੍ਰਿਤਸਰ ਸ਼ਹਿਰ ਕਿੱਥੇ ਲੱਗੀ ਸੱਟ ਉਹ ਸਿਰ 'ਚ ਲੱਗੀ ਆ ਕੋਈ ਇਤਲਾਹ ਦਿੱਤੀ ਇਸ ਬੰਦੇ ਥਾਣੇ ਹਾਂਜੀ ਸਾਰਾ ਕੁਝ ਦਿੱਤਾ ਮੇਰਾ ਨਾਮ ਜਸਪਾਲ ਸਿੰਘ ਤੇ ਜਿਹੜੇ ਸਰਪੰਚ ਨੇ ਇਹਨਾਂ ਕੀ ਲੱਗਦੇ ਤੁਸੀਂ ਇਹ ਭਰਾ ਹੀ ਲੱਗਦਾ ਆਪਣਾ ਤੇ ਕੀ ਮਸਲਾ ਸਾਰਾ ਜਿਹੜਾ ਟੁੱਟ ਭੱਜ ਕੁਛ ਨਹੀਂ ਸਾਰੇ ਇੱਥੇ ਬੈਠੇ ਸੀ ਸਾਰੇ ਜਣੇ ਤੇ ਚਾਹ ਚੂ ਚੜਾਈ ਤੇ ਉਹ ਲੱਦਣ ਦੇ ਤੂੜੀ ਤੋਂ ਆਏ ਆ ਤੇ ਉਧਰੋਂ ਦੂਜਾ ਮਾਰਾ ਸਰਪੰਚ ਦਾ ਭਰਾ ਤੂੜੀ ਲੱਦਣ ਆ ਸੀ ਤੇ ਉਹਦੇ ਆਣ ਕੇ ਨਾ ਪਾਣੀ ਕੀ ਇੱਟਾਂ ਮਾਰਿਆ ਕਿਰਪਾਨ ਮਾਰੀ ਆ ਕੋਈ ਉਹਦੇ ਵਾਹਵਾ ਸੱਟ ਲੱਗੀ ਆ ਇੱਥੇ ਥੋੜੇ ਕੋਈ ਅੰਦਰ ਵੜਿਆ ਭੱਜ ਕੇ ਛੱਟ ਛੁੱਟ ਸੁੱਟ ਕੇ ਮਹਾਂ ਵਜੇ ਆਪਦਾ ਆਪ ਨੂੰ ਪਜਾਇਆ ਵਾ ਉਹ ਕਹਿੰਦੇ ਉਹ ਸਾਡੇ ਗੱਲ ਪਏ ਆਣਗੇ ਨਹੀਂ ਸਾਰੇ ਇਹਦੇ ਇੱਥੇ ਸਾਡੇ ਬੰਦੇ ਚਾਹ ਧਰਾਈ ਹੈ ਇਹਦੇ ਅਸੀਂ ਤਾਂ ਨਾ ਚਾਹ ਚੂ ਬਣਾਉਂਦੇ ਤੂੜੀ ਲੱਦਣ ਦੇ ਮੁੰਡੇ ਇਹ ਉਹਨਾਂ ਸੱਟਾਂ ਲਾਈਆਂ ਹਰਪ੍ਰੀਤ ਨੇ ਹਾਂਜੀ ਉਹਨਾਂ ਨੇ ਕੀ ਨਾਮ ਬਾਈ ਤੁਹਾਡੇ ਮੇਰਾ ਨਾਮ ਰਜਿੰਦਰ ਸ਼ਰਮਾ ਜੀ ਮੈਂ ਸਗੋਂ ਬਾਅਦ 'ਚ ਜਦੋਂ ਮੁੰਡੇ ਨੇ ਸੱਟਾਂ ਬਹੁਤ ਜ਼ਿਆਦੀਆਂ ਲੱਗੀਆਂ ਹੈ ਉਹ ਸੀਰੀਅਸ ਆ ਜਿਹੜਾ ਗੁਰਮੁਖ ਸਰਪੰਚ ਦਾ ਭਰਾ ਪਰਮਜੀਤ ਉਹ ਬਹੁਤ ਜ਼ਿਆਦਾ ਸੀਰੀਅਸ ਪਤਾ ਨਹੀਂ ਅੱਗੋਂ ਕੀ ਬਣਨਾ ਕੀ ਹੋਣਾ ਹੈ ਉਹਦੇ ਮਾਲਕ ਹੀ ਜਾਣਦਾ ਚਲੋ ਉਹਦੀ ਲੰਬੀ ਉਮਰ ਹੋਵੇ ਅਤੇ ਜਿਹੜੇ ਹਰਪ੍ਰੀਤ ਸਿੰਘ ਦੇ ਪਰਿਵਾਰ ਨੂੰ ਸੱਟਾਂ ਲੱਗੀਆਂ ਨਹੀਂ ਜੀ ਇਹ ਸਾਰਾ ਬਾਅਦ 'ਚ ਨਾ ਇੱਕ ਡਰਾਮਾ ਰਚਾਇਆ ਢੌਂਗਰ ਚਾਇਆ ਕਿਉਂਕਿ ਦੱਸਦੇ ਆ ਮੈਨੂੰ ਦੱਸਣ ਦੇ ਸਰਪੰਚ ਸਾਹਿਬ ਵੀ ਜਦੋਂ ਡਿਪਟੀ ਸਾਹਿਬ ਉੱਥੇ ਗਏ ਉਹਨਾਂ ਪੁੱਛਿਆ ਉਹਨਾਂ ਨੂੰ ਕਿ ਤੁਹਾਡੇ ਕੋਈ ਸੱਟ ਲੱਗੀ ਜਾਂ ਕਿੱਦਾਂ ਵਾ ਕਹਿੰਦੇ ਜੀ ਸਾਡੇ ਕੋਈ ਸੱਟ ਨਹੀਂ ਲੱਗੀ ਔਰ ਬਾਅਦ 'ਚ ਜਦੋਂ ਉਹਨਾਂ ਦੇਖਿਆ ਵੀ ਸਰਪੰਚ ਦੇ ਭਰਾ ਨੂੰ ਸੱਟਾਂ ਜ਼ਿਆਦੀਆਂ ਲੱਗੀਆਂ ਸੀਰੀਅਸ ਆ ਫਿਰ ਇਹਨਾਂ ਨਜਾਇਜ਼ ਆਪਦਾ ਉੱਥੇ ਕੋਈ ਘੱਟ ਵੱਢ ਗਏ ਆਪਦੇ ਬੰਦੇ ਉੱਥੇ ਦਰਦ ਪਾਏ ਆ ਕੀ ਨਾਮ ਵਿਧੀ ਤੁਹਾਡਾ ਹਰਪ੍ਰੀਤ ਸਿੰਘ ਹੈਪੀ ਕੀ ਮਸਲਾ ਸਾਰਾ ਜੀ ਮਸਲਾ ਜੀ ਇਹੋ ਜੀ ਪ੍ਰੋਗਰਾਮ ਆਪਣੇ ਰੱਖਿਆ ਸੀ ਅਕਾਲੀ ਦਲ ਦਾ ਬਟੋਆ ਸਾਹਿਬ ਦਾ ਅਤੇ ਬਟੋਆ ਸਾਹਿਬ ਜਦੋਂ ਚੱਲੇ ਆ ਪ੍ਰੋਗਰਾਮ ਕਰਕੇ ਉਹਦਾ ਗੁਰਮੁਖ ਸਿੰਘ ਦਾ ਮੁੰਡਾ ਆਣ ਕੇ ਇਹਦਾ ਟਰੈਕਟਰ ਗਾੜੀ ਖਿਲਾਰਤਾ ਬਟੋਆ ਸਾਹਿਬ ਦੀ ਗੱਡੀ 'ਤੇ ਗਾੜੀ ਅਸੀਂ ਉਹਨੂੰ ਟਰੈਕਟਰ ਸਾਈਡ 'ਤੇ ਕਰਾਇਆ ਵਾ ਕਿ ਗੱਡੀਆਂ ਲੰਘਣੀਆਂ ਸਾਡੀਆਂ ਗੱਡੀਆਂ ਲੰਘ ਲੈਂਦੇ ਉਹਨੇ 5-6 ਰਾਂ ਟਰੈਕਟਰ ਲੰਘਾਇਆ ਤਾਂ ਅਸੀਂ ਕੁਛ ਨਹੀਂ ਆਖਿਆ ਜਾਂ ਕੋਈ ਗੱਲ ਨਹੀਂ ਜਾਓ ਤੁਸੀਂ ਮੁੜ ਕੇ ਹਾਰ ਕੇ ਅਤੇ ਉਹ ਹੂਟਰ ਮਾਰ ਮਾਰ ਕੇ ਤਾਂ ਆਣ ਕੇ ਤਾਂ ਗਲਾਂ ਕੱਢਣ ਡਿਆ ਵੀ ਚਾਂਗਰਾ ਮਾਰਨ ਡਿਆ ਵੀ ਤਾਂ ਫਿਰ ਤੁਹਾਨੂੰ ਪਤਾ ਉੱਥੇ ਸਿਆ ਨਹੀਂ ਜਾਂਦਾ ਮੁੜ ਕੇ ਅਸੀਂ ਆਪਦੇ ਘਰੇ ਆ ਕੇ ਚੁੱਪ ਕਰ ਤੂੰ ਇਤਲਾਹ ਦਿੱਤੀ ਪੁਲਿਸ ਨੂੰ ਕੋਈ ਇਸ ਬਾਰੇ ਡੀ ਐਸ ਪੀ ਸਾਹਿਬ ਆਏ ਰਾਤੀ ਕਾਰਵਾਈ ਹੋਈ ਕੋਈ ਜੀ ਕੋਈ ਕਾਰਵਾਈ ਨਹੀਂ ਸਰ ਇੱਕ ਰਾਤੀ ਸਾਂਡਪੁਰੇ ਝਗੜਾ ਹੋਇਆ ਪਿੰਡ ਜਿਹੜੇ ਸਰਪੰਚ ਗੁਰਮੁਖ ਸਿੰਘ ਦੇ ਘਰ ਕੁਝ ਵਿਅਕਤੀ ਪਏ ਨੇ ਤੇ ਹਰਪ੍ਰੀਤ ਸਿੰਘ ਹੁਣਾਂ ਦਾ ਵੀ ਦੋਸ਼ ਆ ਕਿ ਸਾਡੇ ਘਰ ਆਣ ਕੇ ਗੋਲੀਆਂ ਗਾਲੀਆਂ ਚਲਾਈਆਂ ਕੀ ਮਾਮਲਾ ਸਾਰਾ ਜੀ ਦੇਖੋ ਇਹ ਰਾਤੀ ਝਗੜਾ ਜਦੋਂ ਵੀ ਚੱਲੇ ਆ ਤੇ ਦੋਨੇ ਪਾਰਟੀਆਂ ਦੇ ਇੱਕ ਬੰਦਾ ਦਾਖਲ ਹੈ ਤੇ ਉਹਦੇ ਬਿਆਨ ਦੇ ਕੇ ਜੋ ਵੀ ਉਹਦਾ ਜਾਨਣਾ ਚਾਹੂਗਾ ਉਸ ਹਿਸਾਬ ਦੇ ਕਾਰਵਾਈ ਕੀਤੀ ਤੇ ਜਿਹੜੀ ਸਰ ਗੋਲੀ ਚੱਲੀ ਆ ਤੇ ਗੋਲੀ ਦੇ ਕਹਿੰਦੇ ਰੌਂਦ ਰੋਂਦਾ ਅਸੀਂ ਪੁਲਿਸ ਨੂੰ ਦਿੱਤੇ ਆ ਜੀ ਖਾਲੀ ਦੇਖੋ ਮੈਂ ਤਾਂ ਦੱਸਿਆ ਜੋ ਕਹਿਣਾ ਚਾਹੂੰਗਾ ਉਹਨਾਂ ਦੇ ਬਿਆਨਾਂ ਮੁਤਾਬਕ ਹੀ ਅਸੀਂ ਕਾਰਵਾਈ ਕਰਨੀ देर है।
है पर हनेर नहीं कि तुसी परेशान हो, आज ही संपर्क करो गुरु बशीर खान, कॉल करो 98154-6154 पता लुधियाना। हर परेशानी दा हाल पाओ 100% गारंटी दे नाल। परेशानी जिवें व्याह विच रुकावट, खोया प्यार वापस पाउणा, पति पत्नी विच झगड़ा, सौतन दुश्मन तो छुटकारा, विदेश यात्रा, इमीग्रेशन मसले, औलाद सुख, बुरे सुपने, बीमारी विच दवा दा ना लगना। लाटरी नंबर पाओ भावे 649 हो या मेगा मिलियन। हर जगह तो निराश ते धोखा खा चुके दुखी भैन भरा एक बार जरूर संपर्क करो, मैं तुहानू खून दे हंजू नहीं रोण दियांगा। इट्स माई प्रोमिस, गुरु बशीर खान 98154-6154।